ناظرین السلام علیکم ناظرین اج ایک سونی جی ویڈیو گھن کے اج ایک خوبصورت چوک تو سن دی تھی پے اس پیچھے چبارہ دے کے تو بج گئے اس کے کیری چوک اے ناظرین چوک اے پاولیاں والی چوک پاکستان بڑھن تو بعد اس چوک دا نام پاولیاں والی چوک رکھے گے کیونکہ اتھے علی پاولی دا ہوٹل ہوندا اے ایتھے جی علی پاولی دا ہوٹل ہوندا اے جی اور اس تو بعد ادھی محمد حسین پاولی دے ہوٹل ہے یہ دو ایتھے پاولی رانے ہیں جی پاکستان تو بڑھن تو بعد انہاں دا ہوٹل ہے ایتھے لوگ آ کے چاہ پینے ہونے ہیں ہندوؤں دی دکان ہیں ایتھے پرتے ساریاں ہن تے بڑی ایتھے آبادی بن گئی ہے اے سڑک جی اے پیچھے مین بازار والی سڑک اس بعد اے میانے ملنے سڑک ویندی ہے اس بعد ناظرین اے سڑک بلوکیل میلہ آکھ سکدے ہو اس نوں تساں میلے والی سڑک آکھ سکدے ہو اس بعد اے ناظرین سڑک کوہاٹی والی چوک بلوکیل نہیں ویندی ہے اس ناظرین اے روڈ مین بازار نہیں ویندی ہے اے ناظرین تساں دے بیٹھے ہو اتھوں ساری آبادی تھی گئی ہے دکاناں تھی گئی ہیں ساریاں ہوٹل حالہ بھی ہیں حالاں جتھے لوگ آ کے چاہ پینے ڈیرے بیٹھے ہو سو لوگ یہ چبارہ ہے حوالدار صاحب علی پاولی دے چبارہ ہے جی جی علی آئی جی میرے ڈاڈا جی جی اس نے تھوں کوئی یاد آندے کوئی ڈاڈا جی بالکل یاد آندے میں میں بڑا سارا جی جی ایتھے انہاں دے ہوٹل اے انہاں دے ہوٹل اے مٹھائی دے کام کرنے ہاں جی علی محمد انہاں دا نام جی اے علی چوک سری دے علی محمد علی چوک علی محمد علی چوک علی محمد چوک چوک پاولیاں پچھے بس بہو حضرات بس نکل ہیں بس ود گئے ہیں تے بس کوئی کیڑی چوک جو کیڑی چوک اصل نام ہے پاولیاں والی چوک کتھوں کہ بچے کنے پجو یہ سامنے کونے والی دکان اے میرے ڈاڈے دی آئی جی علی موہن ہو ساری پانچ سات دکان ہو رہی ہیں جی جی اس دی جے ہاں ہاں ہن کی دا نا او نا ہن دا سارے جے پرانے جے بزرگ ہیں تو او تا پاولیاں والی چوک نے بس ہن کئی ہیں ساری چوک کر چھی ہے تے کئی کوہاڈی چوک بنائی دین جی اپنے اپنے ساتھ ساتھ اصل چوک جے علی محمد علی چوک پاولیاں والی اے ناظرین بزرگ بیٹھے نا اپنا پاولی والی چوک تھی ان کول پوچھساں ان کیوں کہ تھی اپنی عمر گزاری ہے پوری اس لیے چھوڑ ان جڑے تے پاولی والی چوک تے آنے آنے تھی چاہ بھی پینی ہن ہن تے اے بھی اے بزرگ تھی گئے ہیں اس لیے تے اے بھی چھوڑ ہونے ہن جڑے تے چوک تے آنے ہیں ناظرین ہن اساں پوچھساں ان کول چاچا تھارا نام کی سلطان خان اچھا ہن چاچا تو سا دسو بھی پیچھے پاولی کچے جو لوگ آ کے چاہ پینا منڈی ہوندی ہے مویشی اس مہمان اتنے آ کے چاہ پینے روٹی کرنے اس واسطے رونق ہوندی ہے اس چوک کی اتھے ہندو نے کون اتلے بازار ہوں تو بڑی آبادی ہو گئی پہلے آبادی کون صرف تال آئی ہسپتال منڈی لگتی ہے ایڈو اتولہ خان کوہاٹی دی مطلب ہسپتال مسجد والی جا سے خوہ ہوتا ہے اینٹا ہوتا ہے گھر کون سبزی لوگ سبزی یہ پاولی ایک دن آئے ادی محمد ایک دن آئے غلام حسین یہ غلام حسین جنوبی سائڈ سے ہوتا ہے ادی شمالی سائڈ سے ہوتا ہے
ਉਹਨਾਂ ਦੀ ਔਲਾਦ ਬੇਬਾਦ ਇਹ ਦੁਕਾਨਾਂ ਬਣਾ ਬੈਠੇ ਨੇ ਆਪਣੀ ਰੌਣਕਾਂ ਨੇ ਦੁੱਧ ਵੇਚਣ ਦੇ ਪਹਿਲਾਂ ਹੋਟਲ ਬਣਾ ਬੈਠੇ ਨੇ ਕਿਰਾਣੇ ਦੁਕਾਨ ਆਪਣੀ ਇਹ ਨੇ ਨਹੀਂ ਨਹੀਂ ਇਹ ਦੁਕਾਨ ਮੁਲਕ ਦੀ ਯਾਰ ਆਪਣੀ ਅੱਛਾ ਮਸ਼ਹੂਰ ਹੈ ਯਾਨੀ ਕਿ ਇਹਨਾਂ ਦੀ ਚਾਹ ਇਤਨੀ ਮਸ਼ਹੂਰ ਆਈ ਕਿ ਕੱਚੇ ਦਲੀਲ ਵਾਲਾ ਖਿਸ਼ਕੋਣ ਅਲਮਖਾਲਾ ਵਾਲਾ ਲੋਕ ਆਉਂਦਾ ਜਿੱਥੇ ਆ ਚਾਹ ਪੀਂਦਾ ਅੱਛਾ ਜਿਹੜੀ ਉਹ ਚਾਹ ਪੱਕਦੀ ਹੈ ਚਾਚਾ ਉਹ ਗੁੜ ਦੀ ਆਉਂਦੀ ਹੈ ਕਿ ਖੰਡ ਦੀ ਆਉਂਦੀ ਹੈ ਉਹ ਪਹਿਲੇ ਜ਼ਮਾਨੇ ਹੀ ਗੁੜ ਆਈ ਅੱਛਾ ਗੁੜ ਕਿਉਂਕਿ ਖੰਡ ਨਹੀਂ ਲੱਭੀ ਬਿਮਾਰੀ ਵਾਸਤੇ ਹੀ ਨਹੀਂ ਲੱਭਦੀ ਸੰਗਰੀ ਨਹੀਂ ਸੀ ਲੱਭਦੀ ਆਈ ਖੰਡ ਕੋਨ ਆਈ ਹੁੰਦੀ ਆਪਣਾ ਪੱਤੀ ਤਾਂ ਲੱਭਦੀ ਹੈ ਉਸ ਪੱਤੀ ਲੱਭਦੀ ਆਈ ਅੱਛਾ ਪੱਤੀ ਲੱਭਦੀ ਅਗਰ ਨਾ ਲੱਭਿਆ ਤਾਂ ਕਉ ਦੇ ਪੱਤਰੇ ਉਹ ਸਾਡ ਕੋ ਉਬਾਲ ਗਿਆ ਉਹ ਵੀ ਯਾਨੀ ਕਿ ਸਪੈਸ਼ਲ ਲੋਕ ਚਾਹ ਪੀਉਣ ਆਉਂਦਾ ਹੈ ਇੱਕ ਬੰਦਾ ਆਈ ਉਹ ਤਖੈਲ ਛੋਟੇ ਜਿਹੇ ਖਾਦਾ ਉਹ ਆਉਂਦਾ ਹੀ ਗੁਰੰਗੀ ਵਾਲੇ ਤੋਂ ਉਹ ਆਉਂਦਾ ਚਾਹ ਪੀ ਕੇ ਕੁੱਤਾ ਨਾਲ ਆਵੜਾ ਫਿਕ ਡੜੇ ਉਹ ਜਨਾਬ ਇੱਥੇ ਹੋਟਲ ਦੀਆਂ ਹੱਡੀਆਂ ਖਾਧੀਆਂ ਅਤੇ ਸਾਈਂ ਵੱਲਾ ਅਤੇ ਉਹ ਨਾਲ ਨਾ ਗਿਆ ਕੁੱਤਾ ਦੇ ਦੇ ਉਸੇ ਮਰਦਾ ਮਰ ਗਿਆ ਉਸਦਾ ਕੰਮ ਮੈਂ ਚੌਕ ਨਹੀਂ ਛੋੜਨੀ ਸਾਈਂ ਵੱਲ ਗਿਆ ਅਤੇ ਕੁੱਤਾ ਸਾਈਂ ਰਹਿ ਗਿਆ ਯਾਨੀ ਕਿ ਇਸ ਚੌਕ ਦੀ ਇਤਨੀ ਮਸ਼ਹੂਰੀ ਵੀ ਜਾਨਵਰਾਂ ਨੂੰ ਮੁਹੱਬਤ ਜਾਨਵਰ ਹੁਣ ਚੌਕ ਨੂੰ ਕਿਹਾ ਦੇ ਉਹ ਚੌਕ ਹੀ ਯਾਰ ਕੋ ਨਾ ਤਬਦੀਲ ਉਹ ਚੌਕ ਇਹ ਆਪਣੇ ਪਰ ਅਨਸਾਰੀ ਦਾ ਲਾਭ ਦੇਖਿਆ ਨਾ ਬੋਰਡ ਲੱਗੇ ਖੇਲਣ ਅਨਸਾਰੀ ਇਕਬਾਲ ਅੰਦਰ ਲੇਕਿਨ ਪੁਰਾਣੀ ਯਾਦਾਂ ਪਾਵਨਿਆਂ ਦੀ ਚੌਕ ਲਾਹੌਰ ਬੰਨੂ ਪਿਸ਼ੋਰ ਕਰਾਚੀ ਤੱਕ ਨਾ ਤਾਂ ਪਾਵਨਿਆਂ ਵਾਲੀ ਚੌਕ ਮਸ਼ਹੂਰ ਹੈ ਯਾਨੀ ਕਿ ਜੋ ਬੰਦਾ ਆ ਗਿਆ ਬਾਕੀ ਪਾਵਨਿਆਂ ਵਾਲੀ ਚੌਕ ਅੱਛਾ ਯਾਨੀ ਕਿ ਜਿਹੜੇ ਸਾਰੇ ਲੋਕ ਬਾਹਰ ਛੋੜ ਗਏ ਬਾਹਰ ਲੈ ਕੇ ਮੁਲਕ ਨਹੀਂ ਇਹ ਛੋੜ ਗਏ ਉਹ ਵਾਲਾ ਉਹ ਪਾਵਨਿਆਂ ਵਾਲੀ ਚੌਕ ਜਾ ਪਾਵਨਿਆਂ ਵਾਲੀ ਚੌਕ ਜਾਂਦਾ ਨਹੀਂ ਜੀ ਮੈਂ ਜਿਹੜੇ ਜਿਹੜੇ ਜ਼ਮੀਨ 'ਤੇ ਵਹਿਣਾ ਨਾ ਚੰਗਾ ਰਗੜਾ ਖਾ ਕੇ ਥੱਕਾ ਹੋਇਆ ਉਹਨਾਂ ਨੂੰ ਸਵਾਦ ਪਿਆ ਇੱਥੇ ਇਹ ਸਾਰੇ ਜਿਹੜੇ ਤਕਰੀਬਨ ਦੁਕਾਨਾਂ ਉਹਨਾਂ ਦੀ ਆਪਣੀ ਜ਼ਾਤੀ ਉਹਨਾਂ ਹੀ ਆਉਂਦੀਆਂ ਪਾਵਲੀਆਂ ਨਹੀਂ ਆਉਂਦੀਆਂ ਉਹ ਬਾਅਦ ਹੁਣ ਗਰੀਬ ਕਮਜ਼ੋਰ ਹੌਲੇ ਹੌਲੇ ਥੀਨਾ ਬਾਅਦ ਉਹ ਉਹਨਾਂ ਵੇਚ ਛੋੜੀਆਂ ਚਾਹ ਪੀਣ ਜੀ ਆਉਂਦੇ ਜੀ ਮੈਂ ਇਹ ਆਉਂਦਾ ਹਾਂ ਲੇਕਿਨ ਘੱਟ ਆਉਂਦੇ ਹਾਂ ਜੀ ਸਾਡੇ ਨਾਲ ਦੇ ਸੰਗੀ ਤਕਰੀਬਨ ਜਿਹੜਾ ਟੁਰ ਗਏ ਜ਼ਿਆਦਾ ਟੁਰ ਗਏ ਅੱਧੇ ਲੋਕ ਮਰ ਗਏ ਲੇਕਿਨ ਜਿਹੜੇ ਲੋਕ ਜ਼ਿੰਦਰ ਵਾਤੀ ਸਪੈਸ਼ਲ ਚੌਕ ਚਾਹ ਪੀਉਣ ਸਪੈਸ਼ਲੀ ਜੀ ਆ ਦੇਣ ਤੇ ਨਾਲ ਆਪਣੇ ਦੇਖੋ ਬਟੇਰੀ ਵੀ ਚਾਹੀਦੀ ਹੁੰਦੀ ਜੀ ਆ ਜੀ ਆ ਨਾਜ਼ਰੀਨ ਇਹ ਪਾਵਲੀਆਂ ਦੀ ਜੀ ਆ ਦੇਖੋ ਸਾਰੇ ਲੋਕ ਬੈਠੇ ਹਾਲ ਹੀ ਉਹ ਹੋਟਲ ਨੇ ਇਹ ਭਾਈ ਨਜ਼ੀਰ ਕੁਲਤ ਹੈ ਜੀ ਨਾਲ ਬਿਸਕੁਟ ਕੀ ਕਾਨੇ ਗੁੜ ਦੀ ਚਾਹ ਵੀ ਮਿਲਦੀ ਹੈ ਖੰਡ ਦੀ ਚਾਹ ਵੀ ਮਿਲਦੀ ਹੈ ਜੀ ਆ ਪਰ ਇਹ ਸਾਰਾ ਬਜ਼ੁਰਗ ਚਾਹ ਹੀ ਬੜੇ ਦਖਲ ਹੈ ਮਾਸ਼ਾਅੱਲਾ ਅੱਛੀ ਚਾਹ ਬਣਾਉਣ ਦੀ ਇਹ ਨਾਜ਼ਰੀਨ ਪਾਵਲੀਆਂ ਦੀ ਚੌਕ ਹੈ ਚੌਕ ਸ਼ੁਰੂ ਦੀ ਪਾਵਲੀਆਂ ਚੌਕ ਸੁਣੀਦੀ ਹੈ ਜੀ ਇਹ ਬੜੀ ਮਸ਼ਹੂਰ ਚੌਕ ਹੈ ਇੱਥੇ ਉਰੇ ਹੋਟਲ ਚੱਲਦੇ ਪੈਂਦੇ ਨੇ ਪਹਿਲੇ ਕਹਿਣ ਦੌਰ ਚੱਲਦੇ ਹਨ ਅੱਜ 40-50 ਸਾਲ ਉਰੇ ਲੋਕ ਆਉਂਦੇ ਬਾਂਦੇ ਨੇ ਉੱਠੀਂਦੇ ਨੇ ਇੱਥੇ ਬਾਂਦੇ ਨੇ ਅਤੇ ਹਰ ਕੋਈ ਇੱਥੇ ਉਹ ਨਿਜ਼ਾਮ ਚੱਲਦਾ ਪਿਆ ਇਹ ਤਕਰੀਬਨ 100 ਸਾਲ ਤੋਂ ਪਹਿਲੇ ਇੱਥੇ ਉਸ ਪਾਵਲੀਆਂ ਦੀਆਂ ਦੁਕਾਨਾਂ ਹੋਣੀਆਂ ਉਸ ਤਰ੍ਹਾਂ ਦੇ ਹੋਟਲ ਹੋਣੇ ਹਨ ਪਾਵਲੀਆਂ ਦੇ ਪਾਵਲੀ ਲੈ ਕੇ ਗਏ ਜੀ ਹਿੰਦੂਆਂ ਦੇ ਟਾਈਮ ਦੀ ਪਾਵਲੀ ਲੈ ਕੇ ਗਏ ਤੂੰ ਇਹ ਵਾ ਜਿਹੜਾ ਤਾਂ ਇਹ ਹੋਟਲ ਮੈਂ ਸਾਰੇ ਜਿਹੜੇ ਖੱਲੇ 100 ਸਾਲ ਤਕਰੀਬਨ ਸੀਗੇ ਸਾਰੇ ਡਾਢੇ ਬਣਾਇਆ ਹਾਂ ਇਹ ਹੋਟਲ ਸਾਰੇ ਡਾਰੇ ਬਣਾਈ ਹਾਜੀ ਮੁਹੰਮਦ ਕੱਟੀ ਹਾਂ ਉਹਦੇ ਦੌਰ ਦਾ ਬਣਾਇਆ ਹਿੰਦੂਆਂ ਦੇ ਦੌਰ ਦਾ ਉਹਨਾਂ ਬਣਾਇਆ ਹੀ ਉਸ ਦੌਰ ਦੇ ਜੀ ਹਾਂ ਉਰੇ ਚੱਲਦਾ ਪਿਆ ਜੀ ਇੱਥੇ ਬੰਦੇ ਤਬਦੀਲ ਖਿੰਦੇ ਰਹੇ ਆਏ ਹੋਟਲ 'ਤੇ ਗਏ ਹੋਟਲ ਉਰੇ ਚੱਲਦਾ ਪਿਆ ਤਕਰੀਬਨ ਇਹ ਨਾਜ਼ਰੀਨ ਪਾਵਲੀਆਂ ਵਾਲੀ ਚੌਕ ਦੇਦੇ ਪਏ
ਔਰ ਇੱਥੇ ਚਾਹ ਦੇ ਨਾਲ ਨਾਲ ਦੇਗਾਂ ਦਾ ਕਾਰੋਬਾਰ ਹੈ ਇੱਥੇ ਆਪਣਾ ਪੱਕੀ ਪਕਾਈ ਦੇਗਾਂ ਔਰ ਪੁਰਾਣੇ 50 ਸਾਲਾਂ ਤੋਂ ਇੱਥੇ ਆਪਣਾ ਹਲਵਾ ਪੁਲਾਅ ਜੇਸ਼ਨ ਓਨਰ ਬੈਠੇ ਨੇ ਸਾਰੇ ਇਹ ਕੁਦੇਕ ਸ਼ੇਖ ਪਕਾਉਣੇ ਪੁਲਾਅ ਹਲਵੇ ਦੀ ਇਹਨਾਂ ਨਾਲ ਰਾਬਤਾ ਉਹ ਜੇ ਕਰ ਸਕਦੇ ਹੋ ਇਹ ਵੀ ਆਪਣਾ ਪਾਵਲੀਆਂ ਵਾਲੀ ਚੌਕ 'ਤੇ ਇਹਨਾਂ ਦੀ ਸ਼ਾਪ ਹੈ ਇਹ ਨਜ਼ਰੀਨ ਪਾਵਲੀਆਂ ਵਾਲੀ ਚੌਕ ਕਮ ਅਜ਼ ਕਮ 100 ਸਾਲ ਇਹਨੂੰ ਪੀ ਗਏ ਹੁਣ ਇੰਨਾ ਹੋਟਲ ਹਨ ਉਈਆਂ ਰਵਾਂ ਦਵਾਂ ਲੋਕ ਹਨ ਉਈਆਂ ਲੋਕ ਆਉਂਦੇ ਚਾਈਆਂ ਪੀਂਦੇ ਕੋਈ ਨੂੰ ਬਲੋਕੈਲਾਂ 'ਚੋਂ ਆਉਂਦੇ ਇਹ ਸਾਹਮਣੇ ਬਲੋਕੈਲ ਰੋਡ ਹੈ ਇਹ ਬਸ ਪਾਵਲੀਆਂ ਤੋਂ ਮਸ਼ਹੂਰ ਹੈ ਜੀ ਪਾਵਲੀ ਇੱਥੇ ਜ਼ਿਆਦਾ ਰਹਿੰਦੇ ਹਨ ਇਸੇ ਵਜ੍ਹਾ ਤੋਂ ਜੀ ਹਾਂ ਪਾਵਲੀਆਂ ਦੇ ਹਾਂ ਜੀ ਹੋਟਲ ਦੋ ਤਰੇ ਹੋਟਲ ਹਨ ਜੀ ਜੀ ਨਾ ਕੁਆਟੀ ਚੌਕ ਹੀ ਹੈ ਜੀ ਅਨਸਾਰੀ ਚੌਕ ਵੀ ਹੈ ਲੇਕਿਨ ਪਾਵਲੀਆਂ ਵਾਲਾ ਦਾਗ ਨਹੀਂ ਮੰਨ ਸਕਦਾ ਜੀ ਹਾਂ ਜੀ ਹਾਂ ਜੀ ਹਾਂ ਉਹ ਲਾਜ਼ਮੀ ਹੈ ਜੀ ਜੀ ਹਾਂ ਜੀ ਹਾਂ ਦੇਗਾਂ ਦੀ ਦੁਕਾਨ ਸਾਰੀ ਹਰ ਸ਼ਹਿ ਬਣੇ ਨੇ ਆਉਂਦੀ ਦੁਨੀਆਂ ਦਾ ਕੋਈ ਖਾਣਾ ਹੋਵੇ ਜੀ ਜੀ ਹਾਂ ਇਹ ਨਾਜ਼ਰੀਨ ਦੇਦੇ ਪਏ ਹਾਲ ਹੀ ਇਸ ਉੱਤੇ ਉਈਆਰ ਮਜਮੇ ਲੱਗਦੇ ਨੇ ਉਈਆਰ ਵਰਕੇ ਬਾਣੇ ਨੇ ਉਈਆਰ ਮਹਿਫਲ ਆਉਂਦੀਆਂ ਨੇ ਇਸ ਚੌਕ ਦੇ ਉੱਤੇ ਜਿਹੜੇ ਪਹਿਲੇ ਜ਼ਮਾਨੇ ਲੋਕ ਇੱਥੇ ਬਾਂਧਾ ਲੇਕਿਨ ਹੁਣ ਕਿਉਂਕਿ ਪੱਗ ਦੇ ਨਾਲ ਨਾਲ ਆਬਾਦੀ ਸੀ ਗਈ ਦੇਦੇ ਪਏ ਦੁਕਾਨਾਂ ਹੀ ਬਣ ਗਈਆਂ ਸਾਰੀਆਂ ਹੁਣ ਤਾਂ ਪੂਰੇ ਬਾਜ਼ਾਰ ਬਣ ਗਏ ਚੌਕ ਦੇ ਉੱਤੇ ਅੱਗੇ ਤਾਂ ਕੋਈ ਬਾਜ਼ਾਰ ਹੀ ਨਾ ਦੇ ਪਿੱਛੇ ਤੋਂ ਦੇਦੇ ਪਏ ਪੁਰਾਣੀਆਂ ਦੁਕਾਨਾਂ ਇਹੋ ਦੁਕਾਨਾਂ ਆਉਂਦੀਆਂ ਨੇ ਇੱਕ ਦੂ ਬਾਕੀ ਸਭ ਇੱਥੇ ਵੀਰਾਨੀ ਵੀਰਾਨੀ ਆਉਂਦੀ ਹੈ ਜੀ ਖੂਹ ਆਉਂਦੀਆਂ ਸਾਰੇ ਹੁਣ ਨਜ਼ਰੀ ਤੁਸੀਂ ਦੇਦੇ ਪਏ ਹੋ ਤਾਂ ਬੜੀ ਆਬਾਦੀ ਸੀ ਗਈ ਚੌਕ ਦੇ ਉੱਤੇ ਲੇਕਿਨ ਹਾਲੇ ਹੀ ਇੱਕ ਹੋਟਲ ਹੈ ਉੱਥੇ ਵੇਚਾਂ ਪੁੱਛਾਂ ਉਸ ਹੋਟਲ ਤੋਂ ਇਹ ਚੌਕ ਜਨਾਬ ਸਨ ਇੱਕ ਦਾ ਜ਼ਿਲ੍ਹਾ ਮਿਆਂਵਾਲੀ ਹੈ ਸਨ ਇੱਕ ਦਾ ਇਹ ਨਾਲ ਸਾਡੇ ਮਰਕਜ਼ੀ ਈਦਗਾਹ ਹੈ ਬਲਖੈਰ ਰੋਡ ਹੈ ਇਹ ਮੇਨ ਬਾਜ਼ਾਰ ਰੋਡ ਹੈ ਜਿਹੜਾ ਪਾਵਲੀ ਵਾਲੀ ਚੌਕ ਤੋਂ ਗੁਜ਼ਰ ਕੇ ਜਾ ਰਿਹਾ ਹੈਗੇ ਸਟੇਸ਼ਨ ਵੱਲ ਇਹ ਚੌਕ ਪਾਵਲੀ ਵਾਲੀ ਹੈ ਜੀ ਕਹਿ ਲੈ ਪਾਵਲੀ ਵਾਲੀ ਚੌਕ ਸਾਡੀ 63 ਸਾਲ 64 ਸਾਲ ਉਮਰ ਹੈ ਇਸੇ ਮਹੱਲੇ ਦੇ ਹਾਂ ਇਹ ਚੌਕ ਪਾਵਲੀਆਂ ਵਾਲੀ ਸੁਣਦੇ ਪਿਆ ਵਿੱਚ ਦਸਹਰੀਆਂ ਵਾਲੀ ਚੌਕ ਹੀ ਆ ਜਾਂਦੇ ਇਹ ਪਾਵਲੀਆਂ ਵਾਲੀ ਚੌਕ ਤੋਂ ਜੀ ਚਾਹ ਬਣਿਆ ਨੇ ਹਮੇਸ਼ਾ ਅੱਛੀ ਅੱਛੀ ਚਾਹ ਮਿਲਦੀ ਹੈ ਤੂੰ ਕੜਕ ਚਾਏ ਉਸ ਦੌਰ ਚਾਹਨੇ ਦਾ ਪਿਆਲਾ ਆਉਂਦਾ ਬਸ ਚਵਾਨੀ ਦਾ ਵਾ ਤਠਾਨੀ ਦਾ ਵਾ ਰੁਪਈਏ ਦਾ ਜੀ ਹੁਣ ਤੇ ਜ਼ਾਲੋ 50 ਤੇ 60 ਤੇ 40 ਗਿੰਦ ਪਏ ਮਸ਼ਹੂਰ ਚੌਕ ਜਿਹੜੀ ਚਾਹ ਦਾ ਪਿਆਲਾ 40 ਦਾ ਹੀ ਮਿਲਦਾ 30 ਦਾ ਹੀ ਦੇਣ ਟੋਕੋ ਜਿਹੜੇ ਟੋਕੋ ਨਾ ਅੱਧੀ ਜਿਹੜਾ ਗੋੜਾ ਲਈ ਪਸੰਦ ਕਰੇ ਉਹਨੂੰ ਗੋੜਾ ਲਈ ਮਿਲਦੀ ਹੈ ਜਿਹੜਾ ਸ਼ੂਗਰ ਪਸੰਦ ਕਰੇ ਖੰਡ ਵਲੈਤੀ ਰੇਟ ਸਰ ਜੀ ਅੱਧੀ ਪਿਆਲੀ ਕਿਹਨੂੰ ਤਾਂ 30 ਚ ਕਿੰਨੇ ਨੇ ਤੇ 25 ਚ ਕਿੰਨੇ ਨੇ ਇਹਨਾਂ ਦਾ ਬੜੀ ਮਿਹਰਬਾਨੀ ਸਾਰੇ ਵੱਧ ਕੇ ਪੁਰਾਣੇ ਮਾਡਲ ਲੋਕ ਬਹੁ ਨੇ ਤੇ ਬਹੁਤ ਜ਼ਿਆਦਾ ਮਰ ਗਏ ਸਾਰੇ ਵੱਧ ਵਰਗੇ ਜਿਹੜੇ ਕੋਈ ਹੈ ਪਾਵਲੀ ਵਾਲੀ ਚੌਕ ਤੇ ਪਾਵਲੀ ਵਾਲੀ ਚੌਕ ਜੀ ਹਾਂ ਨਜ਼ਰੀਨ ਤੁਸੀਂ ਸੁਣ ਗਏ ਨੇ ਇੰਟਰਵਿਊ ਵੀ ਸੁਣ ਗਏ ਨੇ ਉਸ ਬਾਅਦ ਤੁਸੀਂ ਵੀਡੀਓ ਸੁਣ ਦੇਖ ਗਈ ਸੀ ਇਹ ਪਾਵਲੀਆਂ ਦੀ ਚੌਂਕ ਔਰ ਸਾਰੇ ਲੋਕਾਂ ਦੇ ਮੈਂ ਇੰਟਰਵਿਊ ਵੀ ਲਏ ਉਹਨਾਂ ਸਾਰੀ ਸਟੋਰੀ ਵੀ ਦਿਖਾਈਏ ਕਿਹੜੇ ਸਨ ਦੀ ਚੌਕ ਹੈ ਜਿਹਨੂੰ ਦੀ ਟਾਈਮ ਦੀ ਚੌਕ ਹੈ ਨਾਜ਼ਰੀਨ ਉਈਂ ਤਾਂ ਇਹ ਆਪਣੇ ਬਿਲਡਿੰਗ ਖਲੀਏ ਅਤੇ ਚਬਾਰੇ ਉਈਆਰ ਖਲੇ ਉਈਆਰ ਦੁਕਾਨਾਂ ਹੈ ਹਾਲਤ ਉਈਆਰ ਲੋਕ ਆਉਂਦੇ ਚਾਹ ਪੀਂਦੇ ਨਾਜ਼ਰੀਨ ਉਈਆਰ ਪੁਰਾਣੀਆਂ ਯਾਦਾਂ ਵੱਧ ਕੇ ਆਉਣੇ
کوئی ادھے بڑھ کے مر گئے ہیں کوئی زندہ ہیں جڑے زندہ نو باقاعدہ آنے اپنی پرانیاں یاداں انہاں تازہ کرے نے ہن بھی چاہ والا ہوٹل ہے ہن ہی لوگ چاہ پینے ہیں آ کے 100 سال پہلے واتی تھی آ کے چاہ پینے ہیں علی پاولی دی تے ہوٹل ہے ناظرین امید ہے چھوٹی جی ویڈیو ساری تھانوں پسند آئے تھے سونی جی ویڈیو گھن کے حاضر فضا خالی نیاز نو اجازت دیو اللہ حافظ